ਝੱਖੜਾਂ ਤੂਫਾਨਾਂ ਤੋਂ ਬਚਾ ਕੇ ਇੱਥੇ ਤੱਕ ਲੈ ਕੇ ਆਇਆ ਹਾਂ। ਧਰਤੀ ਦੇ ਲੋਕ ਬਚਾਰੇ ਨੇ ਜਾ ਛੂਇਆ ਯਾਰ ਸਾਨੂੰ ਅੰਬਰ ਨਵੀਂ ਕ੍ਰਾਂਤੀ ਲਾਈ ਕਰਮ ਕਾਂਡਿਆ ਮੂਰਤੀਆਂ ਨੀ ਉਸ ਜਿਹਾ ਗਰੀਬਾਂ ਦਾ ਉਸ ਜਿਹਾ ਗਰੀਬਾਂ ਦਾ ਕੋਈ ਬ੍ਰਾਹਮਣ ਰਾਜ ਸੱਤਾ ਆਪ ਭੋਗਦੇ ਰਹੇ ਬੰਦਾ ਬੰਦੇ ਦੇ ਨਾਲ ਲੜਾਈ ਹੋ ਸਕਦੇ ਨਾਮ ਗਾਂਧੀ ਪਟੇਲ ਦਾ ਰਟਣ ਵਾਲੇ ਬਾਬਾ ਸਾਹਿਬ ਦੇ ਸਕੇ ਨਹੀਂ ਹੋ ਸਕਦੇ। ਆਜ਼ਾਦੀ ਬਰਾਬਰੀ ਵਿਚਾਰਾ ਅਤੇ ਨਿਆਂ ਜਦੋਂ ਸਮੱਸਿਆ ਪੈਦਾ ਹੋ ਗਈ। ਇੱਕ ਵਾਰ ਮੈਂ ਪੂਰੀ ਸ਼ੰਕਰਾਚਾਰੀਆ ਦਾ ਬਿਆਨ ਪੜਿਆ ਸੀ ਬਹੁਤ ਸਮਾਂ ਪਹਿਲਾਂ। धन्यवाद देते हुए मैं अपने वक्तव्य को प्रारंभ करता हूँ। विद्यार्थी था तब मैंने ये सोचा था हमारा देश एक राष्ट्र नहीं, इस देश में रहने वाले लोग एक संघ नहीं है, एक मय नहीं, ये बहुत बड़ी बात है। और ये इसलिए कहना पड़ रहा है कि हम भारत के लोग विचारधारा के साथ प्रियंबल की विचारधारा के साथ सहमत है, परंतु जो आने देते हैं ना उसके ऊपर इस देश में कोई अमल होता है ना उस उद्देश्यों की इस बात का कॉन्फिडेंस उनके अंदर नहीं है।